वाहेगुरु जी का खालसा वाहेगुरु जी की फतेह। लाइव पंजाब न्यूज देखने वाले मेरे सारे स्रोतिया वीर अज असी एक वो चीज दिखाने जा रहे हैं जिहड़ी इस मौसम पैदा होंदी है बंदे दे नाल जुड़ती है सब तो भैड़ी बीमारी दर्दा दी अस्थमा जिन्हों आप कह दें सह की बीमारी अखा दियां बीमारियां ये जिहड़ियां इस मौसम सानू किदां घेरदियां ते अज असी तुहानू रेशम नर्सरी दे सरदार सुरिंदर सिंह नागरा जी नाल मुलाकात करावांगे भी इस बीमारी तो आपां बचना किदां है इस मौसम इन्हां तो असी अपना बचा किदां रखना है ये किदां सानू फड़दी है इहदे कारण की है ये सारिया चीज़ां तो असी अपने पंजाब दे वीरां नू परिवारां नू बचाउणा चाहुंदे हां भी जे महाराज ने सरदार नागरा साहब नू जे कृपा कीती है ते उन्हां दी जिहड़ी मन दी एक चॉइस है कि मेरे तो जिन्नी वध तो वध सेवा हो सकती है मैं करा ते जिहड़े साडे लोग बीमारियां च घिरदे पए है सब तो भैड़ियां बीमारियां साडे पंजाब विच वाधे वालू जा रही है उन्हां तो असी बचना किदां है अज असी नागरा साहब कोल पहुंचे हैं ते अज नागरा साहब ने इस चीज़ ते साडे नाल विचार वटांदरा करना है भी असी अपने लोगों नू बचाउणा किदां है आओ अज तुहाडी मुलाकात सरदार सुरिंदर सिंह नागरा जी दे नाल करवाउने आ। वाहेगुरू जी का खालसा श्री वाहेगुरू जी की फतेह। सारे स्रोतिया ने भी आप जी की पूरी टीम भी प्यार भरी सत श्री अकाल। नागरा साहब तुहाडी जिहड़ी मन की एक आवाज़ है कि मैं अपने लोगों को किदां बचाउणा इस मौसम विच असी ये लोगों को की संदेश देना चाहते हैं तो आप किदां अपने लोगों का भला कर करना चाहते हैं ते तुहाडे मन की आवाज़ आई है भी मैं अपने लोगों की जिन्नी सेवा वध तो वध कर सकदा मैं करा ते सारे साडे वीरां नू इहदी जानकारी दिओ जी। जी आयां नू। हाँ जी वाहेगुरु जी इस वेले अपना बरसात का मौसम चल रहा अगस्त महीना शुरू हो गया अज 2 अगस्त हो गई हैगी इन्हां दिनां दे विच बरसात पैंदी आ उहदा पाणी जिहड़ा हैगा वह जदों चूहियां दियां नेलां दियां होर जानवरां दियां खुड्डां दे विचों जांदा पाणी भरदा उहदे नाल उहनां दा जिहड़ा मल मूत्र आ ਉਹ ਬਾਹਰ ਆਉਂਦਾ ਬਾਹਰ ਆ ਕੇ ਉਹ ਬਿਮਾਰੀਆਂ ਜਿਹੜੀਆਂ ਪੈਦਾ ਕਰਦਾ ਦੂਸਰਾ ਇਹਦੇ ਨਾਲ ਇਹ ਹੁੰਦਾ ਕਿ ਉਹ ਜੜੀ ਬੂਟੀ ਜਿਹੜੀ ਕਿ ਸਾਡੇ ਹਿੰਦੁਸਤਾਨ ਦੀ ਹੈ ਹੀ ਨਹੀਂ ਸੀਗੀ ਬਾਹਰਲੇ ਕੰਟਰੀਆਂ ਤੋਂ ਆ ਗਈ ਜਿਹਨੂੰ ਅਸੀਂ ਘਾਹ ਬੂਟੀ ਕਹਿ ਦਿੰਦੇ ਹਾਂ ਗਾਜਰ ਬੂਟੀ ਕਹਿ ਦਿੰਦੇ ਹਾਂ ਜਾਂ ਕਾਂਗਰਸ ਬੂਟੀ ਕਹਿ ਦਿੰਦੇ ਹਾਂ ਕਿਉਂਕਿ ਕਾਂਗਰਸ ਦੇ ਟਾਈਮ 'ਤੇ अमेरिका तो कणक दे विच उहदा सीड आया सी उहनूं चिट्टे चिट्टे फुल निकलदे आ। इन्हां दिनां दे विच अगस्त तों महीना पहलों ते 2 महीने बाद तक उहदे फुल्लां चों गैस निकलदी आ जिहड़ी कि सानूं अखां दा फलू दिंदी आ। इन्हां दिनां च साडियां अखां दे विच जलन हुंदी आ ते पाणी वगदा ते अखां दीआं बीमारियां हुंदीआं। इस तों इलावा ਉਹ ਬੂਟੀ ਦੀ ਜਿਹੜੀ ਗੈਸ ਆ ਉਹਦੇ ਨਾਲ ਸਾਨੂੰ ਅਸਥਮੇ ਦੀ ਪ੍ਰੋਬਲਮ ਹੁੰਦੀ ਆ ਸਾਹ ਦੀ ਪ੍ਰੋਬਲਮ ਹੁੰਦੀ ਆ ਜਿਹੜੀ ਕਿ ਅੱਜ ਦੀ ਡੇਟ ਦੇ ਵਿੱਚ ਫਿਰ ਦੁਬਾਰਾ ਕਰੋਨਾ ਦਾ ਬਦਲਿਆ ਰੂਪ ਕਿਹਾ ਜਾਂਦਾ ਆ ਗਿਆ ਉਹ ਸਭ ਕਾਸੇ ਦੀ ਦੇਣ ਜਿਹੜੀ ਆ ਉਹ ਇਹਨਾਂ ਚੀਜ਼ਾਂ ਦਾ ਮੁੱਢ ਆ ਜਿਹੜਾ ਪਹਿਲਾਂ ਵੀ ਹੁੰਦਾ ਸੀਗਾ ਇਹਨਾਂ ਦਿਨਾਂ ਦੇ ਵਿੱਚ ਪਰ ਹੁਣ 2 ਚੀਜ਼ਾਂ ਜਿਹੜੀਆਂ ਸਾਡੇ ਆਲੇ ਦੁਆਲੇ ਬਹੁਤ ਜ਼ਿਆਦਾ ਹੋ ਗਈਆਂ ਇੱਕ ਤਾਂ ਸਾਡੇ ਜਿਹੜੇ ਪ੍ਰਵਾਸੀ ਮਜ਼ਦੂਰ ਯੂਪੀ ਤੋਂ ਬਿਹਾਰ ਤੋਂ ਆਏ ਆ ਇਹਨਾਂ ਨੇ ਇੱਕ ਨਵਾਂ ਕੰਮ ਫੜਿਆ ਹੈਗਾ ਕਿ ਭੰਗ ਦਾ ਬੀਜ ਅਤੇ ਗਾਂਜੇ ਦਾ ਇਹ ਸੜਕਾਂ 'ਤੇ ਪਲਾਟਾਂ 'ਤੇ ਆਲੇ ਦੁਆਲੇ ਜਿਹੜਾ ਉਹ ਘੇਰ ਦਿੰਦੇ ਆ ਜਿਹਦੇ ਨਾਲ ਇਹ ਚੀਜ਼ਾਂ ਉਤਪੰਨ ਹੁੰਦੀਆਂ। ਹੁਣ ਸਾਡੇ ਆਮ ਬੰਦਿਆਂ ਨੂੰ ਨਹੀਂ ਇਸ ਚੀਜ਼ ਦਾ ਪਤਾ ਹੁੰਦਾ
कि भंग ते गांजे का की फर्क आ, इन्हां नूं पता हुंदा वी इहदे पत्ते इदां दे आ, उही वढ के इकट्ठा करके ते गां गांजा जिहड़ा सप्लाई करदे आ। ਇਹ ਦੋ ਚੀਜ਼ਾਂ ਦਾ ਨਾਮੋ ਨਿਸ਼ਾਨ ਸਾਨੂੰ ਮਿਟਾਉਣਾ ਪਊਗਾ, ਇਹਦੇ ਵੱਲ ਖਾਸ ਧਿਆਨ ਦੇਣ ਦੀ ਲੋੜ ਆ। ਅੱਛਾ, ਜਿਹੜੀ ਭੰਗ ਆ ਉਹਨੂੰ ਤਾਂ ਅਸੀਂ ਵੱਢ ਕੇ ਸਪਰੇਅ ਕਰਕੇ ਖਤਮ ਕਰ ਸਕਦੇ ਹਾਂ। ਜਿਹੜੀ ਕਾਂਗਰਸ ਬੂਟੀ ਹੈਗੀ ਆ, ਗਾਜਰ ਬੂਟੀ ਆ, ਉਹ ਨਾ ਸਪਰੇਅ ਨਾਲ ਮਰਦੀ ਆ ਅਤੇ ਨਾ ਹੀ ਉਹ ਜਿਹੜੀ ਹੈਗੀ ਆ ਅਸੀਂ ਉਹਨੂੰ ਹੱਥਾਂ ਦੇ ਨਾਲ ਕੱਟਣ ਦੀ ਕੋਸ਼ਿਸ਼ ਕਰੀਏ, ਅਤੇ ਉਹਦੇ ਜੇ ਅਸੀਂ ਹੱਥਾਂ ਨਾਲ ਕੱਟਾਂਗੇ ਸਾਡੇ ਜੁਆਇੰਟ ਪੇਨ ਹੋਏਗੀ, ਸਰੀਰ ਦੇ ਵਿੱਚੋਂ ਪਾਣੀ ਵਗਣ ਲੱਗ ਜਾਏਗਾ, ਚਮੜੀ ਦੇ ਬਹੁਤ ਸਾਰੇ ਭਿਆਨਕ ਰੋਗ ਜਿਹੜੇ ਆ ਇਹ ਸਾਨੂੰ ਦਿੰਦੇ ਆ। ਅਤੇ ਇਹਦੇ ਲਈ ਇਹ ਹੈਗਾ ਕਿ ਇਹਨੂੰ ਅਸੀਂ ਜਦੋਂ ਕਣਕ ਪੱਕਦੀ ਆ ਉਸ ਵੇਲੇ ਬਾਥੂ ਪੱਕਦਾ ਨਾਲ, ਅਤੇ ਬਾਥੂ ਦਾ ਬੀਜ ਭਰੂ ਕੇ ਇਕੱਠਾ ਕਰ ਲਈਏ ਜਿੱਥੇ ਇਹ ਕਾਂਗਰਸ ਬੂਟੀ ਹੈਗੀ ਆ। ਕਣਕ ਵੱਢਣ ਤੋਂ ਬਾਅਦ ਪਹਿਲੀ ਬਾਰਿਸ਼ ਹੁੰਦੀ ਆ ਅਤੇ ਬਾਥੂ ਦਾ ਛੱਟਾ ਦੇ ਦਈਏ, ਬਾਥੂ ਪੈਦਾ ਹੋ ਜਾਏਗਾ ਅਤੇ ਜਿਹੜੀ ਇਹ ਗਾਜਰ ਬੂਟੀ ਹੈਗੀ ਇਹ ਖਤਮ ਹੋ ਜਾਏਗੀ। ਦੂਸਰੀ ਚੀਜ਼ ਇਹ ਆ ਕਿ ਜਿਹੜੇ ਪਲਾਟ ਅਸੀਂ ਖਰੀਦ ਕੇ ਵੈਸੇ ਛੱਡ ਦਿੰਦੇ ਹਾਂ, ਸਾਡੀਆਂ ਵੈਸੇ ਜ਼ਮੀਨਾਂ ਪਈਆਂ ਹੈਗੀਆਂ ਵਾ, ਬੰਜਰ ਪਏ ਹੈਗੇ ਆ, ਕੁਛ ਵੀ ਆ, ਖਾਲਿਆਂ ਦੇ ਨਾਲਿਆਂ ਦੇ ਕੰਢਿਆਂ 'ਤੇ ਹਰ ਥਾਂ ਉੱਗੀ ਆ, ਸਾਨੂੰ ਉੱਥੇ ਇਹਦਾ ਖਾਸ ਧਿਆਨ ਦੇਣ ਦੀ ਲੋੜ ਆ। ਅਸੀਂ ਇਹਨਾਂ ਨੂੰ ਜਿਹੜਾ ਹੈਗਾ ਉੱਥੋਂ ਖਤਮ ਕਰੀਏ, ਸਫਾਈ ਕਰੀਏ। ਭੰਗ ਅਤੇ ਇਹ ਗਾਜਰ ਬੂਟੀ ਇਹ ਦੋ ਇੱਥੋਂ ਲਾਜ਼ਮੀ ਜਿਹੜੀਆਂ ਸਾਨੂੰ ਖਤਮ ਕਰਨੀਆਂ ਪੈਣਗੀਆਂ। ਨਾਗਰਾ ਸਾਹਿਬ, ਜਿੱਦਾਂ ਇਹ ਜਿਹੜੀ ਗਾਜਰ ਬੂਟੀ ਹੈ ਜਾਂ ਭੰਗ ਵਗੈਰਾ, ਇਹ ਤਾਂ ਸਾਨੂੰ ਜਿੱਦਾਂ ਅਸਥਮਾ ਟਾਈਪ ਹੈ ਇੱਦਾਂ ਇਹ ਪ੍ਰੋਬਲਮ ਕਰਦੇ ਹੈ ਨਾ, ਅਤੇ ਜਿਹੜੀਆਂ ਜੋੜਾਂ ਅਤੇ ਦਰਦਾਂ ਦੀ ਗੱਲ ਹੈ, ਇਹ ਤੋਂ ਆਪਾਂ ਕਿੱਦਾਂ ਬਚ ਸਕਦੇ ਹਾਂ? ਵੀ ਜਿਹੜੇ ਅੱਜ ਕੱਲ੍ਹ ਜੋੜਾਂ ਦੇ ਜਿੱਦਾਂ ਕਈ ਲੋਕ ਏਸੀ ਦਾ ਵੀ ਦੱਸਦੇ ਆ ਕੋ, ਇਹਦਾ ਇਹਦੇ ਕੀ ਕਾਰਨ ਹੋ ਸਕਦੇ ਕਿ ਅੱਜ ਕੱਲ੍ਹ ਲੋਕਾਂ ਦੇ ਜੋੜਾਂ ਦੇ ਜਿਹੜੇ ਦਰਦ ਬਰਸਾਤ ਵਿੱਚ ਵੱਧ ਜਾਂਦੇ ਆ, ਇਹਦੇ ਬਾਰੇ ਵੀ ਥੋੜ੍ਹਾ ਚਾਨਣਾ ਪਾਇਓ। ਕੰਡੀ ਸਾਹਿਬ, ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਜਿਹੜਾ ਬਰਸਾਤ ਦਾ ਮੌਸਮ ਹੁੰਦਾ ਨਾ, ਇਹ ਬਾਜੂ ਰੋਗ ਦਾ ਵਧਣ ਦਾ ਇੱਕ ਬਹੁਤ ਵਧੀਆ ਟਾਈਮ ਹੁੰਦਾ। ਇਹਦੇ ਵਿੱਚ ਬਾਜੂ ਜਿਹੜੀ ਆ ਸਾਡੀ ਵੱਧਦੀ ਆ, ਜਿਹਦੇ ਨਾਲ ਸਾਨੂੰ ਜੋੜਾਂ ਦੇ ਪ੍ਰੋਬਲਮ ਆਉਂਦੀ ਆ, ਸਾਹ ਦੀ ਪ੍ਰੋਬਲਮ ਆਉਂਦੀ ਆ। ਇਹਦੇ ਤੋਂ ਬਚਣ ਲਈ ਕੀ ਹੈਗਾ, ਇੱਕ ਸਭ ਤੋਂ ਸੌਖਾ ਤਰੀਕਾ, ਇਹਨਾਂ ਚੀਜ਼ਾਂ ਦੇ ਨਾਲ ਹੀ ਸਾਡੇ 'ਚ B12 ਦੀ ਜਿਹੜੀ ਕਮੀ ਹੋ ਜਾਂਦੀ ਆ, ਉਹਦੇ ਨਾਲ ਸਾਨੂੰ ਇਹ ਕਾਫੀ ਜਿਹੜੀਆਂ ਪ੍ਰੋਬਲਮ ਹੈਗੀਆਂ ਰਲਦੀਆਂ ਮਿਲਦੀਆਂ ਹੋ ਜਾਂਦੀਆਂ ਵਾ, ਪੇਨ ਰਹਿਣੀ, ਨੀਂਦ ਜ਼ਿਆਦਾ ਆਉਣੀ, ਸੁਸਤੀ ਹੋਣੀ, ਹੋਰ ਸਾਰਾ ਕੁਛ। ਸਭ ਤੋਂ ਪਹਿਲਾਂ ਸਵੇਰੇ ਸੁੱਤੇ ਉੱਠੇ ਜਦੋਂ ਅਸੀਂ, ਤੇ ਤਾਜ਼ੇ ਪਾਣੀ ਦਾ, ਠੰਡਾ ਪਾਣੀ ਨਹੀਂ ਲੈਣਾ, ਤਾਜ਼ੇ ਪਾਣੀ ਦੇ ਨਾਲ ਆਪਣਾ ਮੂੰਹ ਭਰ ਲੈਣਾ, ਗੱਲਾਂ ਫੁਲਾ ਲੈਣੀਆਂ, ਅਤੇ ਉਹਦੀ ਕੁਰਲੀ ਕਰਕੇ ਆਸਤਾ ਆਸਤਾ ਉਹ ਪਾਣੀ ਜਿਹੜਾ ਉਹ ਅੰਦਰ ਲਗਾਉਣਾ, ਕਿਉਂਕਿ ਸਭ ਤੋਂ ਵਧੀਆ ਜਿਹੜੀ ਮੈਡੀਸਨ ਹੈਗੀ ਆ ਉਹ ਇਹ ਹੈਗੀ ਆ B12 ਨੂੰ ਵੀ ਪੂਰਾ ਕਰਨ ਲਈ ਅਤੇ ਹੋਰ ਵੀ ਸਾਡੀਆਂ ਬਹੁਤ ਸਾਰੀਆਂ ਪ੍ਰੋਬਲਮ ਨੂੰ ਸੋਲਵ ਕਰਨ ਲਈ। ਫਿਰ ਇਸ ਤੋਂ ਬਾਅਦ ਜਿੱਦਾਂ ਆਪਾਂ ਗੱਲ ਕੀਤੀ ਸੀਗੀ ਕਿ ਜਿਹੜਾ ਮਲ ਬਾਹਰ ਨਿਕਲਦਾ ਉਹਦੇ 'ਚ ਪਾਣੀ ਜੋ ਪੈਂਦਾ, ਗੈਸਾਂ ਬਣਦੀਆਂ, ਅਸੀਂ ਸਾਹ ਲੈਂਦੇ ਹਾਂ, ਸਾਨੂੰ ਉਹਦੀਆਂ ਪ੍ਰੋਬਲਮ ਆਉਂਦੀਆਂ, ਉਹਦੇ ਲਈ ਸਾਨੂੰ ਜਿੰਨੇ ਵੀ ਸਾਡੇ ਪਲਾਟ ਖਾਲੀ ਪਏ ਆ ਪਿੰਡਾਂ ਦੀਆਂ ਫਿਰਨੀਆਂ ਵਾਂ, ਸ਼ਹਿਰਾਂ ਦੇ ਆਲੇ ਦੁਆਲੇ ਕਪੂਰ ਦੇ ਬੂਟੇ ਲਵਾ ਸਕਦੇ ਅਸੀਂ, ਜਿਹਦੇ ਵਾਤਾਵਰਨ ਸਾਫ਼ ਕਰਨ ਦੇ ਨਾਲ ਜਰਾਸੀਨ ਸਾਰੇ ਖਤਮ ਹੋ ਜਾਂਦੇ ਆ, ਸਾਡੇ ਸਵਾਹ ਜਿਹੜੇ ਸਾਹ ਦੀ ਪ੍ਰੋਬਲਮ ਹੈਗੀ ਆ ਉਹ ਸੋਲਵ ਹੋ ਜਾਂਦੀ ਆ। ਮਤਲਬ ਜਿਹੜੀਆਂ ਦਰਦਾਂ ਵਗੈਰਾ ਹੀ ਇਹ ਜਿੱਦਾਂ ਕਪੂਰ ਦੇ ਬੂਟੇ ਆ ਜਾਂ ਆਪਾਂ ਸਵੇਰ ਨੂੰ ਪਾਣੀ ਅੰਦਰ ਲੰਘਾਉਣਾ, ਇਹ ਉਹ ਸਾਰਾ ਉਸ ਚੀਜ਼ਾਂ ਦਾ ਹਿੱਸਾ ਹੀ, ਇਹ ਇਹਦੇ ਨਾਲ ਅਸੀਂ ਇਹ ਚੀਜ਼ਾਂ ਤੋਂ ਬਚ ਸਕਦੇ ਹਾਂ। ਹਾਂ, ਬਚ ਸਕਦੇ ਹਾਂ ਇਹਦੇ ਨਾਲ। ਦੂਸਰੀ ਇੱਕ ਮੈਂ ਤੁਹਾਡੀ ਗੱਲ ਵਿੱਚੋਂ ਥੋੜ੍ਹੀ ਜਿਹੀ ਪੂਰੀ ਨਹੀਂ ਕਰ ਸਕਿਆ ਸੀਗਾ, ਜਿਹੜੇ ਜੋੜਾਂ ਦੇ ਸਾਡੇ ਦਰਦ ਹੈਗੇ ਆ ਇਹਦੇ ਤੋਂ ਕਾਲੀ ਮਿਰਚ ਦਾ ਸੇਵਨ ਵਧਾ ਸਕਦੇ ਹਾਂ ਅਤੇ ਹਾਰ ਸ਼ਿੰਗਾਰ ਦੇ ਬੂਟੇ ਲਾ ਸਕਦੇ ਹਾਂ।
गमलियां च ला लो, अपने लागे कोई खुली जगह उत्थे ला दिओ, ते उहदे पत्ते जिहड़े आ दो तो चार पत्ते। ये नहीं कई हुण सानू सज्जणां दे फोन आए जी असीं जी उहदे इन्ने पत्ते फलाने दरख्त दे भरू लए, इन्ने फलाने दे भरू लए, ते असीं उहदा जी काढ़ा बना के पीता, सानू आह प्रॉब्लम आ गई। वाहिगुरू जी थोड़ी चीज़ आ ते ओह दवाई आ, उस तो जो थोड़ी जी ज़्यादा हो गई तो फूड प्रोडक्ट आ, वह मेडिसन का काम नहीं करेगी। जे उस तो ज़्यादा हो गई तो वह सानू नुकसान करेगी, ठीक है जी। तो आप काली मिर्च का सेवन बढ़ा सकते हैं, ठंडिया चीज़ों का परहेज करिए, बाई वाली चीज़ों का परहेज करिए। तो दूसरी गल ये कि रात को सौन लगे रात के खाने के दाल का परहेज करिए, रात को सौन लगे हल्का खाना खाइए जिदे दाल नहीं होनी चाहिए, ठीक है। मतलब कोशिश करिए भी दाल ना हो, जिहड़ी काली मिर्च है इनू ये दिनों च लेना चाहिए है, जिहड़ा शरीर लई साढ़े बहुत ही लाभदायी एक है। सानू बहुत ही सोहनी इनफॉर्मेशन नागरा साहब उन्होंने दिती है, असी लाइव पंजाब न्यूज की टीम वालों नागरा साहब का बहुत बहुत धन्यवाद करते हैं, जिन्होंने समाज में आने वाली बीमारियों तो बचना किदा ही उहदी सानू जानकारी दिती है। सारिया मेरिया वीरां नूं प्यार भरी सत श्री अकाल, वाहिगुरू जी का खालसा वाहिगुरू जी की फतेह।